अज का विचार, जे तुहानू झूठ बोल के जिंदगी दे विच कोई चांस मिलन दिया तां तुसीं उहदे तों कुछ सीख सकदे हो कि तुसीं उस चांस नू सच बोल के गवा दोगे या झूठ बोल के उह चांस नू लवोगे। बाकी सारा कुछ वीडियो दे विच एक्सप्लेन करना वा। ते अज दी वीडियो दे विच आपां गल करांगे कि ऑस्ट्रेलिया दे विच आपां जॉब्स किवें लभणियां ने। सो मैं तुहानू 10 तरीके दसांगा ठीक चला जी, मैं तुहानू 10 तरीके दसांगा। तो उस तो पहला मैं तुहानू एक प्रो टिप भी देंगा। तो हुण करदे आं आपां वीडियो स्टार्ट। तो जॉब्स लैण तो पहला आपां गल कर लैंदे आं कुछ बेसिक चीज़ां दी जिहड़ियां तुहानू चाहीदियां होणगियां। सो सब तो पहला तुहानू चाहीदा TFN। TFN हुंदा ऑस्ट्रेलिया दे विच टैक्स फाइल नंबर। जदों भी तुसीं ऑस्ट्रेलिया दे विच नवें आउंदे हो ते तुसीं उहनू अपलाई करदे हो गवर्नमेंट दी वैबसाइट ते जा के। सो उह तुहाडे टैक्स रिटर्न नाल कनैक्टिड हुंदा है। सो जिहड़ा भी तुसीं टैक्स भरोगे उह सारा ATO नूं इनफॉर्मेशन जांदी है तुहाडे टैक्स फाइल नंबर दे थ्रू। तो दूजी हुंदी है बैंक अकाउंट। सो ओबियसली हुण जे तुसीं पैसा कमाओगे तां बैंक अकाउंट दे विच पाओगे ही। सो बैंक अकाउंट तुहानूं जरूर चाहीदा उह अपना खुलवा लिया जे, क्योंकि पे इत्थे जिहड़ी हुंदी है उह ज़्यादातर बैंक अकाउंट्स दे विच ही आउंदी है। तो तीजा हुंदा ABN। ABN ऑप्शनल हुंदा है। ABN हुंदा ऑस्ट्रेलियन बिजनेस नंबर। हुण कई लोग ABN ते भी काम करते हैं, कई टैक्स फाइल नंबर ते भी काम करते हैं। सो ये तो हो गई बेसिक चीज़ा जिहड़ियां तुहानूं चाहीदियां ने जॉब तो पहला सैट करनियां। एक तुसीं बना लैना अपना वधिया जिहा रिज्यूमे जिहदे नाल कि तुसीं जिथे भी अपना जे कि तुसीं किते भी जॉब लभण जांदे हो किसी भी शॉप दे ते ते तुसीं उहनां नूं अपना रिज्यूमे दे सको, क्योंकि इत्थे ऑलवेज़ रिज्यूमे मंगदे ही मंगदे आ। सो हुण आउंदे अपनी प्रो टिप दे उत्ते। सो प्रो टिप इह वेखी ऑस्ट्रेलिया दे विच जॉब लैण लई तुहानूं किसी रैफरल दी किसी फ्रेंड दी किसी नूं कुछ कहण दी कोई जरूरत नहीं, सिर्फ जे तुहाडे च एक ए वाली स्किल हैगी है। तो सो जॉब लैण लई सिर्फ तुहानू की चाहीदा है, तुहानू चाहीदा सिर्फ कॉन्फिडेंस। तुसीं सिर्फ अपने घरों उठना है तो जाके अगले बंदे नाल गल करनी है। अगले बंदे ने तुहानू कहना हाँ जी तुहाडे कोल आ काम तुहानू आउंदा, तुसीं उहनू कहना आहो मैनू आउंदा, भावें तुहानू कुछ नहीं आउंदा, सिर्फ तुसीं कॉन्फिडेंटली उहनू गल करके कहना है कि मैनू आउंदा। सो जदों तुहानू कहेगा भी हाँ तैनू आउंदा, फिर वो तुहाडे लई ट्रायल अरेंज करेगा, फिर वो तुहानू अगले दिन सद्देगा। तुसीं उत्थे जाओगे, उत्थे जा के ओबियसली हुण जदों पहले दिन तुसीं किते भी जांदे हो ते तुहानू उस जगह दा हिसाब नहीं हुंदा, उह तुहानू थोड़ा बहुत दसेगा। जिवें भी उह दसेगा तुसीं अपना बेस्ट देण दी ट्राई करना। तो जे उहनें तुहानू जॉब देनी होएगी उह वेखेगा भी हाँ बंदा पूरी अपना जोर ला रहा, अपना सीखण दी ट्राई कर रहा। सो तुहानू उह जॉब दे देगा। जे तुहानू उह जॉब नहीं भी देंदा तो तुहाडे च रिजैक्शन टोलरेट करन दी एक हिम्मत होनी चाहीदी है। सो तुसीं जे 3 वारी एवें करदे हो, 3 वारी किते जा के कुछ ना कुछ सीखते हो, झूठ बोल के तुहानू एक चांस मिल जांदा, तुसीं उत्थे जांदे हो कुछ सीखते हो, सो मैं गरंटी दे सकदा वां कि 4th वार च तुहानू जॉब लगेगी ही लगेगी। सो इहदे नाल हुंदा की है, जो तुसीं झूठ मारदे हो तुसीं उहनूं कहिंदे हो भी हाँ मैनूं इस चीज़ का एक्सपीरियंस हुंदा, उहदे नाल तुहानू एक चांस मिलदा। सो उस चांस दे नाल तुसीं सीखदे हो, फिर जो तुसीं 2-3 वारी उह काम करदे हो 4th वार तुहानू ओबियसली जॉब लगेगी ही लगेगी। सो इह सी मेरी प्रो टिप। जे तुसीं इहनूं फॉलो करदे हो तुहानू किसी भी रैफल किसी भी कुछ लोड़ नहीं हैगी, तुहानू जॉब ईजली लग सकती है। तो एवें ही मैनू भी जॉबा बहुत लगियां ने। हुण आउंदे आपणे पहले पॉइंट दे उत्ते। साडा जिहड़ा पहला पॉइंट है उह ओबियसली है रैफरल ते रैफरेंस दे थ्रू। सो ऑस्ट्रेलिया दे विच जिहड़ियां मोस्टली जॉबां लगदियां ने उह रैफरेंस दे थ्रू ही लगदियां ने। जे तुसीं जिन्ने भी लोगों को तुसीं जानते हो ऑस्ट्रेलिया दे विच, तुहाडा कोई रिश्तेदार, तुहाडा कोई फ्रेंड, तुहाडा कोई कॉलेज यार मित्र, जिन्ने भी लोग तुहाडे नाल पढ़दे ने, सो तुसीं सारयां नूं कहना ही कहना भी आहो मैनू जे कोई जॉब होए तां जरूर दस्सिओ। सो इह हो गया तुहाडा पहला वे जॉब लगन दा। सो नंबर 2 है जिहड़ा, नंबर 2 है ऑनलाइन ऐप्स हुंदियां ने। सो ऑस्ट्रेलिया दे विच यूजली की हुंदा, नंबर 1 ते गमट्री आउंदी, उस तों बाद सीक आउंदी है, ते उस तों बाद होर भी आउंदियां ने इंडीड, जोरा, बहुत सारियां ऐप ने। सो तुसीं सारियां ऑनलाइन ऐप्स दे उत्ते जा के ते जॉब्स वेखणियां ने। सो इहदे विच प्रो टिप की है कि जे ऐड पाउण वाले ने अपना नंबर पाया होया जॉब वाले ने, इहदा मतलब है कि उहनां नूं इमीडिएटली बंदा चाहीदा। सो तुसीं की करना है कि उह नंबर नूं चुप करके फोन करना है, ते फोन करके उहदे नाल अपना ट्रायल या मीटिंग फिक्स कर लेनी है, ते उत्थे जा के उहनां गलबात करके, तो वह जिमें कि मैं तुम्हें पहला दसिया कि तुम्हें कहना कि मैनू कम जो भी हो कहना भी मैनू आता है। सो चांस मिलेगा ओबियसली, तो तुम कोई ना कोई सीखोगे। तो जिहड़ा अपना तीजा पॉइंट है वो है नैटवर्किंग। सो नैटवर्किंग की हुंदा, तुहानू ज़्यादा तो ज़्यादा लोगों को मिलना चाहिए, ज़्यादा तो ज़्यादा जिहड़े कॉलेज भी ने सारे लोगों नाल गल करो। जिड्डा तुहाडा नैटवर्क वड्डा होएगा, जिन्ने तुसीं ज़्यादा लोगों को मिलोगे उन्हां नाल फ्रेंड्स बनोगे, उन्ना ही वो लोग अगे काम करते होणगे। जे उन्हां नूं किसी नूं भी उत्थे काम च किसी बंदे की लोड़ होएगी तो वो तुहानू जॉब लवा सकते हैं। सो ये सी तुहाडा तीजा वे। जिहड़ा अपना नैक्सट पॉइंट है जी, नैक्सट पॉइंट है फेसबुक के जिहड़े पेजिस हुंदे ने। सो जे तुसीं मेलबर्न विक्टोरिया दे विच आओगे तो इत्थे एक पेज है फ्रैशी हैल्पलाइन,
ਇੰਡੀਅਨਸ ਇਨ ਮੈਲਬਰਨ। ਸੋ ਬਹੁਤ ਸਾਰੇ ਪੇਜਿਸ ਨੇ ਜਿਨ੍ਹਾਂ ਦੇ ਉੱਤੇ ਲੋਕ ਜੋਬਾਂ ਵੀ ਪਾਉਂਦੇ ਰਹਿੰਦੇ ਨੇ, ਬਟ ਆਈ ਵੁੱਡ ਹਾਈਲੀ ਰਿਕਮੈਂਡ ਜਿਹੜਾ ਫਰੈਸ਼ ਹੈਲਪਲਾਈਨ ਪੇਜ ਹੈ, ਉਹ ਬਹੁਤ ਵਧੀਆ ਬੰਦੇ ਨੇ ਅਤੇ ਉਹ ਬਹੁਤ ਸਾਰੀਆਂ ਜੋਬਸ ਪਾਉਂਦੇ ਰਹਿੰਦੇ ਨੇ। ਸੋ ਫੇਸਬੁੱਕ ਦੇ ਉੱਤੇ ਬਹੁਤ ਸਾਰੇ ਪੇਜਿਸ ਨੇ ਜੋਬਸ ਵਾਲੇ, ਉਹਨਾਂ ਸਾਰਿਆਂ ਨੂੰ ਜੁਆਇਨ ਕਰੋ, ਉਹਨਾਂ ਦੇ ਉੱਤੇ ਜੋਬਾਂ ਪੈਂਦੀਆਂ ਰਹਿੰਦੀਆਂ ਨੇ ਅਤੇ ਤੁਸੀਂ ਉਹਦੇ ਨਾਲ ਵੀ ਜੋਬਸ ਅਪਲਾਈ ਕਰ ਸਕਦੇ ਹੋ। ਇਸ ਦੇ ਨਾਲ ਉਹਨੇ ਆਪਣੇ ਨੈਕਸਟ ਪੁਆਇੰਟ ਦੇ ਉੱਤੇ ਜਿਹੜਾ ਆਪਣਾ ਨੈਕਸਟ ਪੁਆਇੰਟ ਹੈ ਉਹ ਹੈ ਡੋਰ ਨੋਕਿੰਗ। ਸੋ ਇਹ ਵਾਲੀ ਟੈਕਨੀਕ ਮੇਰੀ ਫੇਵਰੇਟ ਹੈ, ਜੇ ਤੁਹਾਨੂੰ ਜੋਬ ਚਾਹੀਦੀ ਹੈ ਤਾਂ ਓਬਵੀਅਸਲੀ ਤੁਸੀਂ ਜਾ ਕੇ ਜਿੰਨੀਆਂ ਵੀ ਤੁਹਾਡੀਆਂ ਨੇੜੇ ਨੇੜੇ ਸ਼ੋਪਸ ਜਿੰਨੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਜਾ ਕੇ ਉੱਥੇ ਡੋਰ ਨੋਕ ਕਰੋ, ਉਹਨਾਂ ਨੂੰ ਕਹੋ ਵੀ ਹਾਂ ਮੈਂ ਜੋਬ ਲੱਭਣ ਦਿਆ ਵਾਂ। ਅਤੇ ਉਹ ਵਾਲੀ ਪੁਰਾਣੀ ਟੈਕਨੀਕ, ਜੇ ਵੀ ਕੋਈ ਕਹੇ ਤੁਹਾਨੂੰ ਕੰਮ ਆਉਂਦਾ ਤੁਸੀਂ ਕਹਿ ਦੇਣਾ ਮੈਨੂੰ ਕੰਮ ਆਉਂਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਇਹਦੇ ਵਿੱਚ ਤੁਹਾਡਾ ਟਾਈਮ ਵੇਸਟ ਹੋਣ ਤੋਂ ਬਚਾਉਣ ਲਈ ਮੈਂ ਤੁਹਾਨੂੰ ਇੱਕ ਟਿੱਪ ਇਹ ਦੇਣਾ ਚਾਹਾਂਗਾ ਕਿ ਜਿਹੜੀਆਂ ਵੱਡੀਆਂ ਕੰਪਨੀਜ਼ ਹੁੰਦੀਆਂ ਨੇ, ਕੋਲਸ, ਵੂਲਵਰਥ, ਕੇਮਾਰਟ ਜਾਂ ਇਹ ਜਿੰਨੀਆਂ ਵੀ ਕੰਪਨੀਆਂ ਨੇ, ਇਹਨਾਂ ਦੇ ਵਿੱਚ ਕਦੀ ਵੀ ਜਾ ਕੇ ਰਿਜ਼ਿਊਮੇ ਮਤਲਬ ਕਿ ਤੁਸੀਂ ਦੇ ਸਕਦੇ ਹੋ, ਉਹਦੇ ਨਾਲ ਤੁਹਾਡਾ ਟਾਈਮ ਵੇਸਟ ਹੋਏਗਾ। ਬਟ ਇਹ ਵਾਲੇ ਜਿੰਨੇ ਵੀ ਵੱਡੇ ਸਟੋਰ ਹੁੰਦੇ ਨੇ, ਸੁਪਰ ਮਾਰਕੀਟਸ ਹੁੰਦੀਆਂ ਨੇ, ਉਹ ਸਿਰਫ ਔਨਲਾਈਨ ਐਪਲੀਕੇਸ਼ਨਾਂ ਐਕਸੈਪਟ ਕਰਦੀਆਂ ਨੇ। ਸੋ ਉਹਨਾਂ ਦਾ ਤੁਸੀਂ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਜਮ੍ਹਾਂ ਕਰਾ ਸਕਦੇ ਹੋ। ਸੋ ਸਾਡਾ ਨੈਕਸਟ ਪੁਆਇੰਟ ਹੈ ਜਿੰਨੀਆਂ ਵੀ ਵੱਡੀਆਂ ਕੰਪਨੀਜ਼ ਦੀ ਵੈਬਸਾਈਟ ਦੇ ਉੱਤੇ ਜਾ ਕੇ। ਸੋ ਇਹ ਜਿੰਨੀਆਂ ਵੀ ਵੱਡੀਆਂ ਕੰਪਨੀਜ਼ ਨੇ ਇਹ ਛੋਟੀਆਂ ਔਨਲਾਈਨ ਐਪਸ ਦੇ ਉੱਤੇ ਜਿਹੜੀਆਂ ਕਿ ਮੈਂ ਪਹਿਲਾਂ ਦੱਸੀਆਂ ਨੇ ਉਹਨਾਂ ਦੇ ਉੱਤੇ ਜੋਬਸ ਐਡਵਰਟਾਈਜ਼ ਨਹੀਂ ਕਰਦੀਆਂ, ਇਹਨਾਂ ਦੀਆਂ ਆਪਣੀਆਂ ਵੈਬਸਾਈਟ ਹੁੰਦੀਆਂ ਨੇ, ਤੁਸੀਂ ਉਹਨਾਂ ਉੱਤੇ ਜਾ ਕੇ ਜੋਬਸ ਅਪਲਾਈ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਆਉਂਦੀਆਂ ਨੇ ਏਜੰਸੀਜ਼। ਸੋ ਏਜੰਸੀਜ਼ 'ਚ ਕੀ ਹੁੰਦਾ, ਏਜੰਸੀਜ਼ ਆਰ ਬੈਸਟ ਕਿਉਂਕਿ ਉਹ ਪੇ ਵੀ ਬਹੁਤ ਜ਼ਿਆਦਾ ਕਰਦੀਆਂ ਨੇ ਅਤੇ ਉਹਨਾਂ ਨਾਲ ਤੁਹਾਨੂੰ ਜੋਬਾਂ ਵੀ ਵਧੀਆ ਲੱਗਦੀਆਂ ਨੇ। ਸੋ ਤੁਸੀਂ ਕੀ ਕਰਨਾ, ਚੁੱਪ ਕਰਕੇ ਗੂਗਲ 'ਤੇ ਜਾ ਕੇ ਸਰਚ ਕਰਨਾ ਜੋਬ ਏਜੰਸੀਜ਼। ਉਹਦੇ ਵਿੱਚ ਕਈਆਂ ਦੇ ਮੈਂ ਨਾਮ ਵੀ ਲੈ ਕੇ ਦੱਸ ਦੇਣਾ, ਪਿਨਾਕੇਲ ਏਜੰਸੀ ਹੈ ਜਿਹਦੇ ਨਾਲ ਤੁਹਾਨੂੰ ਕਲੀਨਿੰਗ ਦੀ ਜੋਬ ਲੱਗ ਸਕਦੀ ਹੈ। ਸੋ ਬਹੁਤ ਸਾਰੀਆਂ ਏਜੰਸੀਜ਼ ਹੁੰਦੀਆਂ ਨੇ, ਤੁਸੀਂ ਸਿਰਫ ਉਹਨਾਂ ਨਾਲ ਰਜਿਸਟਰਡ ਹੋ ਜਾਣਾ ਅਤੇ ਉਸ ਤੋਂ ਬਾਅਦ ਉਹ ਤੁਹਾਨੂੰ ਕੈਜੂਅਲ ਜਾਂ ਪਾਰਟ ਟਾਈਮ ਜੋਬਸ ਦਿੰਦੇ ਰਹਿਣਗੇ। ਸੋ ਨੈਕਸਟ ਪੁਆਇੰਟ ਹੈ ਜਿਹੜਾ ਆਪਣਾ ਅਤੇ ਸਾਰਿਆਂ ਦਾ ਫੇਵਰੇਟ ਹੈ, ਉਹ ਊਬਰ ਈਟਸ ਅਤੇ ਮੈਨਿਊ ਲੋਗ। ਸੋ ਇਹ ਕੰਟਰੈਕਟਰਸ ਜਾਂ ਸੈਲਫ ਇੰਪਲੋਇਮੈਂਟ ਹੁੰਦੀ ਹੈ, ਇਹਦੇ ਵਿੱਚ ਤੁਸੀਂ ਸਿੱਧਾ ਊਬਰ ਈਟਸ, ਡਿਲੀਵਰੂ ਹੋ ਗਿਆ ਜਾਂ ਡੋਰ ਡੈਸ਼ ਹੋ ਗਿਆ, ਮੈਲਬਰਨ ਦੇ ਵਿੱਚ ਬਹੁਤ ਸਾਰੇ ਨੇ। ਸੋ ਉਹਨਾਂ ਨਾਲ ਤੁਸੀਂ ਰਜਿਸਟਰ ਕਰਕੇ ਅਤੇ ਆਪਣਾ ਆਉਂਦਿਆਂ ਸਾਰੀ ਸਾਈਕਲ ਦੇ ਉੱਤੇ ਰਜਿਸਟਰਡ ਕਰਕੇ ਜਾਂ ਕਾਰ ਦੇ ਉੱਤੇ ਰਜਿਸਟਰਡ ਕਰਕੇ ਤੁਸੀਂ ਈਜ਼ਲੀ ਆਪਣੀ ਆਉਂਦਿਆਂ ਸਾਰ ਕਮਾਈ ਪੈਸੇ ਕਮਾਉਣਾ ਸ਼ੁਰੂ ਕਰ ਸਕਦੇ ਹੋ, ਵਿਚ ਇਜ਼ ਅ ਵੈਰੀ ਗੁੱਡ ਥਿੰਗ। ਇਸ ਤੋਂ ਬਾਅਦ ਆ ਜਾਂਦਾ ਜੀ ਆਪਣਾ 9th ਆਪਸ਼ਨ। 9th ਆਪਸ਼ਨ ਦੇ ਵਿੱਚ ਕੀ ਹੈ ਕਿ ਫ੍ਰੀ ਲਾਂਸਿੰਗ। ਫ੍ਰੀ ਲਾਂਸਿੰਗ ਦੇ ਵਿੱਚ ਕੀ ਹੁੰਦਾ, ਔਨਲਾਈਨ ਹੁਣ ਕਈ ਸਾਰੀਆਂ ਵੈਬਸਾਈਟ ਹੁੰਦੀਆਂ ਨੇ, ਜੇ ਤੁਹਾਡੇ ਵਿੱਚ ਕੋਈ ਵੀ ਸਕਿੱਲ ਹੈਗੀ ਹੈ ਵੀਡੀਓ ਐਡੀਟਿੰਗ ਦੀ, ਰਾਈਟਿੰਗ ਦੀ, ਜਾਂ ਤੁਸੀਂ ਕੋਈ ਟ੍ਰਾਂਸਲੇਸ਼ਨ ਕਰ ਸਕਦੇ ਹੋ ਲੈਂਗੁਏਜ ਨੂੰ ਇੱਕ ਲੈਂਗੁਏਜ ਤੋਂ ਦੂਜੀ ਲੈਂਗੁਏਜ ਦੇ ਵਿੱਚ, ਸੋ ਫ੍ਰੀ ਲਾਂਸਿੰਗ ਦੇ ਵਿੱਚ ਬਹੁਤ ਸਾਰੀਆਂ ਵੈਬਸਾਈਟ ਹੁੰਦੀਆਂ ਨੇ ਜੋ ਕਿ ਤੁਹਾਨੂੰ ਪੇ ਕਰਦੀਆਂ ਨੇ, ਤੁਸੀਂ ਉਹ ਵਾਲੀ ਵੀ ਜੋਬ ਇੱਥੇ ਆ ਕੇ ਈਜ਼ਲੀ ਕਰ ਸਕਦੇ ਹੋ। ਅਤੇ ਇੱਕ ਹੋਰ ਜਿਹੜਾ ਬਹੁਤ ਈਜ਼ੀ ਵੇ ਜੋਬਸ ਲੱਭਣ ਦਾ, ਉਹ ਇਹ ਵੇ ਕਿ ਸ਼ੋਰਟ ਕੋਰਸਿਸ ਤੁਹਾਨੂੰ ਜੋਬਸ ਲੱਭਣ ਦੇ ਵਿੱਚ ਬਹੁਤ ਹੈਲਪ ਕਰ ਸਕਦੇ ਨੇ। ਸੋ ਕਾਫੀ ਸਾਰੇ ਸ਼ੋਰਟ ਕੋਰਸਿਸ ਹੁੰਦੇ ਨੇ ਜੋ ਕਿ ਤੁਹਾਨੂੰ ਜੋਬ ਲੱਭਣ 'ਚ ਹੈਲਪ ਕਰ ਸਕਦੇ ਨੇ, ਜਿਵੇਂ ਕਿ ਸਿਕਿਉਰਿਟੀ ਦਾ ਕੋਰਸ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ, ਏਜ ਕੇਅਰ ਦਾ ਕੋਰਸ ਹੁੰਦਾ, ਅਤੇ ਹੋਰ ਵੀ ਛੋਟੇ ਛੋਟੇ ਕਈ ਕੋਰਸਿਸ ਹੁੰਦੇ ਨੇ ਜੋ ਕਿ ਤੁਹਾਨੂੰ ਈਜ਼ਲੀ ਜੋਬਸ ਦਵਾ ਸਕਦੇ ਨੇ। ਸੋ ਮੈਂ ਕਹਾਂਗਾ ਕਿ ਤੁਸੀਂ ਉਹਨਾਂ ਨੂੰ ਵੀ ਕੰਸਿਡਰ ਕਰ ਸਕਦੇ ਹੋ ਜੇ ਤੁਸੀਂ ਜੋਬ ਲੱਭਣੀ ਹੈ ਛੇਤੀ। ਇਨਫੋਰਮੇਸ਼ਨ ਵੀਡੀਓ ਦੇ ਵਿੱਚ ਇੰਨੀ ਸੀ, ਆਈ ਹੋਪ ਕਿ ਤੁਹਾਨੂੰ ਇਨਫੋਰਮੇਸ਼ਨ ਬਹੁਤ ਵਧੀਆ ਲੱਗੀ ਹੋਏਗੀ। ਜੇ ਤੁਹਾਨੂੰ ਵੀਡੀਓ 'ਚ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਬਾਕੀ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਕੁਛ ਵੀ, ਜੇ ਤੁਹਾਡਾ ਕੋਈ ਕੁਸ਼ਚਨ ਹੈਗਾ ਜਿਹਦੇ 'ਤੇ ਤੁਸੀਂ ਵੀਡੀਓ ਚਾਹੁੰਦੇ ਹੋ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਆਈ ਵਿਲ ਮੇਕ ਅ ਵੀਡੀਓ ਔਨ ਇਟ। ਬੱਗੀ ਖੜੀਏ ਅਤੇ ਆਹ ਜਿਹੜਾ ਸਾਰਾ ਪਲੇਸ ਹੈਗਾ, ਇੱਥੇ ਮੈਂ ਸਪੈਸ਼ਲ ਵੀਡੀਓ ਬਣਾਉਣ ਆਇਆ ਸੀ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮੇਰਾ ਪਲਾਨ ਤਾਂ ਇਹ ਸੀ ਕਿ ਮੈਂ ਕਿਹਾ ਬਾਹਰ ਜਾ ਕੇ ਮੈਂ ਲੋਕੇਸ਼ਨਾਂ ਚੇਂਜ ਕਰ ਕਰਕੇ ਵੀਡੀਓ ਬਣਾਵਾਂਗਾ, ਬਟ ਫਿਰ ਮੈਨੂੰ ਲੱਗਿਆ ਕਿ ਵਾਈ ਨੋਟ ਵੀ ਇੱਕੋ ਹੀ ਜਗ੍ਹਾ 'ਤੇ, ਮਤਲਬ ਇੱਥੇ ਹੀ ਇੰਨੇ ਕੁ ਚੀਜ਼ 10 ਲੋਕੇਸ਼ਨਾਂ ਚੇਂਜ ਕਰਕੇ ਬਣਾ ਦਿੱਤੀ ਜਾਵੇ ਵੀਡੀਓ। ਸੋ ਮੇਨ ਗੱਲ ਹੈ ਕਿ ਇਨਫੋਰਮੇਸ਼ਨ ਜ਼ਿਆਦਾ ਮੈਟਰ ਕਰਦੀ ਸੀ, ਸੋ ਆਈ ਥਿੰਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਇਜ਼ ਜ਼ਿਆਦਾ ਜ਼ਰੂਰੀ ਰਾਦਰ ਦੈਨ ਕਿ ਕਲਾਕਾਰੀ ਦੇ। ਸੋ ਬਸ ਇਹੀ ਹੈ, ਅਤੇ ਕਲਾਕਾਰੀ ਮੈਨੂੰ ਜ਼ਿਆਦਾ ਆਉਂਦੀ ਵੀ ਨਹੀਂ, ਦੈਨ ਆਈ ਡੋਂਟ ਨੋ। ਹੁਣ ਮੈਂ ਘਰ ਜਾਣਾ ਹੈ ਅਤੇ ਘਰ ਜਾ ਕੇ ਮੈਂ ਖਾ ਪੀ ਕੇ ਆਇਆ ਸੀ ਵੈਸੇ ਤਾਂ, ਸੋ ਖਾਧਾ ਪੀਤਾ ਹੈਗਾ ਸੀ, ਪਰ ਹੁਣ ਭੁੱਖ ਮੈਨੂੰ ਦੁਬਾਰਾ ਲੱਗ ਗਈ ਹੈ ਅਤੇ ਮੈਂ ਹੁਣ ਘਰ ਜਾ ਕੇ ਦੁਬਾਰਾ ਕੁਛ ਨਾ ਕੁਛ ਬਣਾਉਂਦਾ ਵਾਂ। ਗੋਲਡਨ ਕੀਵੀ ਵੀ ਪਈ ਹੈ ਘਰ, ਉਹ ਖਾਂਦੇ ਹਾਂ। ਆਪਣੀ ਬੱਗੀ ਦੇ ਉੱਤੇ ਚੱਲਦੇ ਹਾਂ, ਇਹ ਵੀ ਹੁਣ ਮੈਨੂੰ ਲੱਗਦਾ। ਅਤੇ ਹਾਂ, ਜਿਹੜੀ ਮੈਂ ਗ੍ਰੇਟ ਨਿਊਜ਼ 'ਤੇ ਦੇਣੀ ਭੁੱਲ ਗਿਆ ਕਿ ਕਿਉਂਕਿ ਮੈਂ ਪਿਛਲੀ ਫਿਰ ਡਿੱਗ ਚੱਲਾ ਸੀ। ਸੋ ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਘਰ ਮਿਲ ਜਾਏਗਾ, ਸੋ ਆਪਾਂ ਨੂੰ ਘਰ ਮਿਲ ਗਿਆ। ਹੁਣ ਆ ਜਿਹੜਾ ਮੇਰਾ ਸਾਈਕਲ ਹੈ, ਮੇਰਾ ਫੇਵਰੇਟ ਸਾਈਕਲ ਹੈ, ਸੋ ਹੁਣ ਇਹਨੂੰ ਮੈਂ ਵੇਖਾਂਗਾ ਜੇ ਉਹ ਗੋਰਾ ਬਾਈ ਆਪਾਂ ਨੂੰ ਇਹ ਦੇ ਦੇ। ਸੋ ਜੇ ਉਹ ਮੈਨੂੰ ਸੈੱਲ ਕਰ ਦਿੰਦਾ ਤਾਂ ਵਧੀਆ ਗੱਲ ਹੈ, ਇਹ ਆਪਣੇ ਨਾਲ ਜਾਏਗਾ। ਸੋ
ਅਤੇ ਜੇ ਉਹ ਨਹੀਂ ਸੈੱਲ ਕਰਦਾ ਤਾਂ ਫਿਰ ਆਪਾਂ ਕੋਈ ਹੋਰ ਬਾਈਕ ਲਵਾਂਗੇ, ਬਿਕੋਜ਼ ਮੈਨੂੰ ਸਾਈਕਲ ਚਲਾਉਣਾ ਬਹੁਤ ਵਧੀਆ ਲੱਗਦਾ ਹੈ। ਅਤੇ ਉਹਦਾ ਰੀਜ਼ਨ ਇਹ ਵੇ ਕਿ ਮੈਂ ਸ਼ੁਰੂ ਤੋਂ ਹੀ ਜਿਵੇਂ ਥੋੜ੍ਹਾ ਜਿਹਾ ਐਕਟਿਵ ਰਿਹਾ ਵਾਂ ਰਨਿੰਗ ਰੂਨਿੰਗ 'ਚ, ਅਤੇ ਉਹ ਜਿਹੜੀਆਂ ਸਾਰੇ ਵੀਡੀਓਸ ਪੈਂਦੇ ਨੇ ਉਹਨਾਂ ਨੂੰ ਪਤਾ ਹੀ ਹੈ। ਸੋ ਆਈ ਵਿਸ਼ ਕਿ ਆਹ ਵਾਲਾ ਸਾਈਕਲ ਉਹ ਮੈਨੂੰ ਸੈੱਲ ਕਰਦੇ, ਅਤੇ ਹੁਣ ਆਪਾਂ ਘਰ ਜਾ ਕੇ ਕੀ ਵੀ ਖਾਂਦੇ ਹਾਂ। ਸੋ ਵੀਡੀਓ ਬਣਾਉਂਦੇ ਬਣਾਉਂਦੇ ਅੱਗੇ ਹੀ ਲੰਘ ਚੱਲ ਹਾਂ। ਆਹ ਵਾਲੀ ਕੀਵੀ ਹੈ ਨਾ, ਇਹ ਵਾਲੀ ਕੀਵੀ ਜਿਹੜੀ ਗ੍ਰੀਨ ਕੀਵੀ ਹੁੰਦੀ ਉਹਦੇ ਨਾਲ ਬਹੁਤ ਜ਼ਿਆਦਾ ਸਵਾਦੀ ਹੁੰਦੀ ਹੈ, ਪਰ ਮੈਨੂੰ ਕੀਵੀ ਕੱਟਣੀ ਨਹੀਂ ਆਉਂਦੀ। ਜੇ ਕਿਸੇ ਨੂੰ ਕੱਟਣੀ ਆਉਂਦੀ ਹੈ ਤਾਂ ਮੈਨੂੰ ਜ਼ਰੂਰ ਦੱਸੇ ਵੀ ਕੀਵੀ ਸਹੀ ਤਰ੍ਹਾਂ ਕਿਵੇਂ ਕੱਟੀ ਦੀ ਹੈ। ਸੋ ਮੈਂ ਜਿਵੇਂ ਇਹਨੂੰ ਕੱਟਣਾ ਵਾ, ਬਹੁਤ ਜ਼ਿਆਦਾ ਹੋ ਗਿਆ ਨਾ ਫਾਈਨਲ ਪ੍ਰੋਡਕਟ। ਆਈ ਨੋ ਤੁਸੀਂ ਕਹਿੰਦੇ ਹੋਗੇ ਐਡੀ ਵੱਡੀ ਪਲੇਟ ਅਤੇ ਚਾਰ ਪੀਸ ਕੀਵੀਆਂ ਦੇ, ਬਟ ਮੈਂ ਦੋ ਚਾਰ ਆਲਰੇਡੀ ਖਾ ਚੁੱਕਿਆ ਵਾਂ। ਸੋ ਆਹ ਵਾ ਜੀ ਆਪਣੀ ਫੇਵਰੇਟ ਜਗ੍ਹਾ, ਇਹ ਵੀ ਹੁਣ ਤੁਹਾਨੂੰ ਵੇਖਣ ਨੂੰ ਨਹੀਂ ਮਿਲਣੀ ਕਿਉਂਕਿ ਮੈਂ ਇੱਥੋਂ ਮੂਵ ਹੋ ਰਿਹਾ ਹੁਣ। ਅਤੇ ਬਿਕੋਜ਼ ਅੱਜ ਦੀ ਵੀਡੀਓ ਆਪਾਂ ਜੋਬਸ ਦੇ ਰਿਗਾਰਡਿੰਗ ਬਣਾ ਰਹੇ ਹਾਂ, ਸੋ ਮੈਂ ਸੋਚਿਆ ਕਿ ਮੈਂ ਵੀ ਆਪਣੀ ਜੋਬ ਦੀ ਇੱਕ ਸਟੋਰੀ ਕਿਉਂ ਨਾ ਤੁਹਾਡੇ ਨਾਲ ਸ਼ੇਅਰ ਕਰਦਿਆਂ। ਸੋ ਮੈਂ ਜੇ ਕਿਸੇ ਨੂੰ ਨਹੀਂ ਪਤਾ, ਜਿਨ੍ਹਾਂ ਨੇ ਮੇਰੀਆਂ ਪਹਿਲੀਆਂ ਵੀਡੀਓਜ਼ ਨਹੀਂ ਵੇਖੀਆਂ ਪਹਿਲਾਂ ਤਾਂ ਉਹ ਜਾ ਕੇ ਵੇਖ ਲਓ। ਸੋ ਮੈਂ ਐਜ਼ ਏ ਸ਼ੈੱਫ ਕੰਮ ਕਰਨਾ ਰੈਸਟੋਰੈਂਟ ਦੇ ਵਿੱਚ। ਸੋ ਰੈਸਟੋਰੈਂਟ ਦੇ ਵਿੱਚ ਹੁਣ ਜਿਹੜੇ ਲੋਕ ਖਾਣਾ ਖਾਣ ਆਉਂਦੇ ਨੇ ਉਹ ਮਤਲਬ ਕਿ ਟਿਪਸ ਦੇ ਕੇ ਜਾਂਦੇ ਨੇ ਜਿਹੜੀਆਂ ਵੀ ਲੋਕਾਂ ਲਈ। ਆਸਟ੍ਰੇਲੀਆ ਦੇ ਵਿੱਚ ਟਿਪਿੰਗ ਕਲਚਰ ਐਡਾ ਵੱਡਾ ਨਹੀਂ ਹੈਗਾ, ਮਤਲਬ ਕਿ ਟਿਪਸ ਟੁਪਸ ਜਿਹੜੇ ਰੈਸਟੋਰੈਂਟ ਦੇ ਓਨਰ ਹੁੰਦੇ ਨੇ ਉਹ ਮੈਂ ਨਹੀਂ ਵੇਖਿਆ ਕਦੀ ਕਿਸੇ ਨੂੰ ਦਿੰਦੇ ਨੇ। ਸੋ ਹੋਇਆ ਕਿ ਕੁਛ ਵੀਕ ਪਹਿਲਾਂ ਮੇਰੇ ਰੈਸਟੋਰੈਂਟ ਦੇ ਮਾਲਕ ਨੇ ਮੈਨੂੰ ਮਤਲਬ ਕਿ ਨਾ ਐਨਵਲੋਪ ਦਿੱਤਾ, ਅਤੇ ਉਹਦੇ 'ਚ ਮਤਲਬ $300 ਸੀ ਉਹਦੇ ਵਿੱਚ। ਅਤੇ ਮੈਂ ਉਹਨੂੰ ਪੁੱਛਿਆ ਵੀ ਇਹ $300 ਮਤਲਬ ਕਾਹਦੇ ਨੇ, ਮੈਨੂੰ ਲੱਗਾ ਕਿ ਉਹਨੇ ਕਿਤੇ ਮੈਨੂੰ ਕ੍ਰਿਸਮਿਸ ਦਾ ਗਿਫਟ ਦਿੱਤਾ ਕਿਉਂਕਿ ਹੁਣ ਕ੍ਰਿਸਮਿਸ ਵੀ ਆਉਣ ਵਾਲਾ। ਸੋ ਬਟ ਉਹ ਕਹਿੰਦਾ ਵੀ ਇਹ ਤਾਂ ਟਿਪਸ ਨੇ ਜਦੋਂ ਤੋਂ ਤੂੰ ਕੰਮ ਕਰਨ ਲੱਗਾ, ਮਤਲਬ ਆਈ ਥਿੰਕ ਮੈਨੂੰ ਜੂਨ ਤੋਂ ਸਟਾਰਟ ਕੀਤਾ ਸੀ, 6 ਕੁ ਮਹੀਨੇ ਹੋ ਗਏ, 8 ਮਹੀਨੇ। ਸੋ ਇਹ ਕਹਿੰਦੇ ਨੇ ਵੀ ਇਹ ਤੇਰੀਆਂ ਟਿਪਸ ਨੇ ਉਦੋਂ ਤੋਂ ਲੈ ਕੇ ਹੁਣ ਤੱਕ, ਅਤੇ ਅਸੀਂ ਇਕੱਠੀਆਂ ਦਿੰਦੇ ਹੁੰਦੇ ਹਾਂ 6 ਮਹੀਨੇ ਦੀਆਂ 8 ਮਹੀਨੇ ਦੀਆਂ, ਸੋ ਇਹ ਤੇਰੀਆਂ ਹੋਣੇ। ਅਤੇ ਮੈਂ ਮਤਲਬ ਮੈਂ ਖੁਸ਼ ਹੋ ਗਿਆ ਪੂਰਾ, ਮੈਂ ਕਿਹਾ ਵੀ ਕਮਾਲ ਹੈ ਵੀ ਬੰਦਾ ਮਤਲਬ ਇਹਨੂੰ ਲੋੜ ਨਹੀਂ ਸੀ ਵੀ ਟਿਪਸ ਦੇਣ ਦੀ, ਹੁਣ ਜੇ ਵੇਖਿਆ ਜਾਵੇ ਉਹਨੂੰ ਕੀ ਲੋੜ ਸੀ ਮਤਲਬ $300 ਰੱਖਣ ਨੂੰ, ਰੱਖ ਵੀ ਸਕਦਾ ਸੀ, ਮੈਂ ਉਹਨੂੰ ਕੁਛ ਨਹੀਂ ਸੀ ਕਹਿਣਾ ਕਿਉਂਕਿ ਕੋਈ ਵੀ ਨਹੀਂ ਦਿੰਦਾ ਰੈਸਟੋਰੈਂਟ ਦੇ ਵਿੱਚ। ਅਤੇ ਹੁਣ ਜੇ ਇਹਨੂੰ ਹੀ ਤੁਸੀਂ ਕੰਪੇਅਰ ਕਰੋ ਆਪਣੇ ਲੋਕਾਂ ਦੇ ਨਾਲ, ਅਤੇ ਆਪਣੇ ਲੋਕ ਤਾਂ ਈਵਨ ਕਿ ਜਿਹੜੇ ਹੈਗੇ ਆ ਉਹ ਮਤਲਬ ਕਿ ਉਹ ਹੀ $12-14 ਦੇ ਉੱਤੇ ਮਤਲਬ ਕਿ ਟਿਪਸ ਤਾਂ ਤੁਹਾਨੂੰ ਕੀ ਦੇਣੀਆਂ ਨੇ, ਉਹ ਤਾਂ ਮਤਲਬ ਕਿ ਤੁਹਾਡਾ ਜਿਹੜਾ ਪੇ ਰੇਟ ਹੁੰਦਾ। ਹੁਣ ਜੇ ਮੈਂ ਗੋਰੇ ਨਾਲ ਕੰਮ ਕਰ ਰਿਹਾ ਮੈਨੂੰ $26 ਘੰਟੇ ਨੋਰਮਲ ਮਿਲ ਰਿਹਾ, ਇਹ ਜੇ ਮੈਂ ਕਿਸੇ ਦੇਸੀ ਨਾਲ ਜਾ ਕੇ ਕਰਾਂ ਉਹ $12-14 ਤੋਂ ਉੱਤੇ ਤੁਹਾਨੂੰ ਕਦੀ ਨਾ ਦਏਗਾ, ਅਤੇ ਟਿਪਸ ਤਾਂ ਦੂਰ ਦੀ ਗੱਲ ਹੈ। ਸੋ ਮੈਨੂੰ ਇਹ ਗੱਲ ਉਹਦੀ ਬੜੀ ਵਧੀਆ ਲੱਗੀ, ਸੋ ਮੈਂ ਸੋਚਿਆ ਵੀ ਕਿਉਂ ਨਾ ਸ਼ੇਅਰ ਕੀਤਾ ਜਾਵੇ, ਤੋ ਇਹਦੇ ਨਾਲ ਤੁਹਾਨੂੰ ਵੀ ਅਵੇਅਰਨੈਸ ਮਿਲੇ ਵੀ ਤੁਹਾਨੂੰ ਕਿੱਥੇ ਕੰਮ ਕਰਨਾ ਚਾਹੀਦਾ ਅਤੇ ਕਿੱਥੇ ਕੰਮ ਨਹੀਂ ਕਰਨਾ ਚਾਹੀਦਾ। ਸੋ ਅਤੇ ਅੱਜ ਦੀ ਵੀਡੀਓ ਸਿਰਫ ਇੰਨੀ ਹੀ ਹੈ ਜੀ, ਆਈ ਹੋਪ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਵਧੀਆ ਲੱਗੀ ਤਾਂ ਮੇਕ ਸ਼ੋਰ ਟੂ ਸਬਸਕ੍ਰਾਈਬ ਦਾ ਚੈਨਲ, ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਮੈਂ ਮਿਲਣਾ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।